हाजिर है नामवर कहानीकार श्रीमती अजीत कौर द्वारा लिखी हुई कहानी बुत शिकन। कॉलेज के स्टाफ रूम विच मिसिज पांडे, मिसिज पटनागर, मिस दुबे ते मिसिज सूद विच कोई बड़ी राजदराना गल हो रही है। चारे जनिया मेज उत्ते अगे वल झुकिया हुई ने ते उन्हां दियां अखां विच एक चमक है। मिसिज पटनागर साहो साह हुई कोई गल सुना रही है। मिसिज सूद सारी हैरानी अखां विच भर के कहिंदी है, अच्छा ताइयों महाराणी दे पैर नहीं लगते धरती ते। सारियां एक अनोखे खुमार विच एक अनोखी तसली विच मुस्करा रही ने। मिसिज सूद सट पटा के बूहे वल वेखदी है। मिसिज चौधरी अंदर आ रही है हल्के जे रंग दी हैंडलूम सिल्क दी कमीज सलवार, हल्के चॉकलेट रंग दी सिल्क दी चुन्नी, सिद्धे चीर नाल सिद्धे जे वाए हुए वाल, लम सुलम्मी एक गुत, गंभीर हुसन, शहद दी रंग दियां अखां, सिप दे अंदरले रंग वर्गा मूँह, बिल्कुल हल्की जी लिपस्टिक दी एक शो ते हाथ विच दो तीन किताबां। सब चुप हो जांदियां ने, पर अज अगे वांगू सब ने नज़रां चुरा के दूजे पासे नहीं तकिया। हत्थां ने घबरा के कोई मैगजीन नहीं टटोली। सब ने सीधा मिसिज चौधरी वल तकिया ते मिसिज चौधरी ने वेख्या कि अठ अखां मुस्कराउंदियां होईयां उन्हूं घूर रहीयां ने, जिवें वंगार रहीयां होण, जिवें हस रहीयां होण, जिवें तसल्ली नाल चमक रहीयां होण। अचानक मिसिज पांडे हौली जी कोई गल कर दिए ते चारे जनियां ठहाका मार के हस पैंदियां ने। मिसिज चौधरी नूं लगदा है उहदे जिसम विचों क्लोरोफार्म की बेहोशी की अज पहली लहर लंघी है। एक झटके नाल वो अपने आप नूं संभालदी है ते उहदे कदम एक कुर्सी वल बढ़ जांदे ने। मैं इन्हां सारिआं दा की विगाड़िया है, की विगाड़िया है मैं, वो अंदरों घबरा के चीक रही है। पर उत्तों वो उस तरह शांत सिमटी हुई संभली हुई सुलझी हुई। मिसिज चौधरी जदों इस कॉलेज विच हिस्टरी दी लैक्चरर बन के आई तो मर्द लैक्चरर्स ने उहदे वल उचेचे तौर ते तकिया। ग्रेसफुल प्रोफेसर धर्मवीर ने कहा, हुसीन सादगी प्रोफेसर पाल ने आवाज़ विच सारी शलाघा भर के रिमार्क्स दिता। इरजेस्टिबली चार्मिंग प्रोफेसर सिंह ने बड़े राजदराना लहजे विच प्रोफेसर मल्होत्रा नूं कहा। कुछ लैक्चरर्स औरतां सन, उन्हां मिसिज चौधरी नूं अपने ग्रुप विच रलाउण दी कोशिश कीती। मिसिज चौधरी उन्हां नाल चार पंज दिहाड़ी बैठी भी, पर वो इंज बहिंदी जिवें कोई किनारे ते खड़ो के लोकां नूं चिक्कड़ विच वड़ के पानी तक पहुँचद्या कपड़े भिउंद्या वेखे। मिसिज पांडे मिसिज पटनागर की साड़ी की तारीफ करती, ओ लवली ये रंग तुहानू इन्ना ढुकदा है मिसिज पटनागर। मिस्टर पटनागर की सिलैक्शन है कि तुहाडी अपनी, मिस दुबे एक मुस्कराहट अपने होठां ते चिपका के पुछदी। साड़ियां तो अजकल रॉयल्टी ते बड़ियां सोहणियां आईयां होईयां ने। मिसिज सूद अपनी पंज दिनां दी अवारा गर्दी दी मेहनत नाल कमाई जानकारी नूं इलायची वांग तड़ी ते रख के पेश करदी। नहीं कला भवन ते वी बिल्कुल लेटेस्ट वरायटी है। मिसिज पटनागर इंज आसानी नाल सारी बाजी मिसिज सूद नूं नहीं सी जित्तण दे सकदी ते मिसिज चौधरी बोर हुंदी रहिंदी, जां ओह अपने बच्चियां दीआं गल्लां करदीआं रहिंदीआं, जां अपने पतियां दीआं, जां कारां दे नवें माडलां दीआं, जां नवीआं पिक्चरां दीआं। ते सारियां बसे बसे मिसिज चौधरी नूं अपने रंग दे डोल विच घसीट के एक अद्ध डोबा जरूर देना चाहुंदियां, पर मिसिज चौधरी बेनियाज रहिंदी। औरतां अपने आप विच सिमटी तीमी नूं बड़े धड़ल्ले नाल नफरत कर सकदियां ने। वाह ये महाराणी समझदी की है अपने आप नूं, बहुत सुपीरियर, किहड़ा सुरखाव दा पर लगा होया इहनूं। हौली हौली अठां दसां दिनां विच ही सारियां ने मिसिज चौधरी नूं अपने नाल रलाउण दीआं कोशिशां
ਬਿਲਕੁਲ ਨਾ ਕਾਮਯਾਬ ਹੁੰਦੀਆਂ ਵੇਖ ਕੇ ਹਥਿਆਰ ਸੁੱਟ ਦਿੱਤੇ। ਮਿਸਿਸ ਚੌਧਰੀ ਫ੍ਰੀ ਪੀਰੀਅਡਸ ਵਿੱਚ ਸਟਾਫ ਰੂਮ ਵਿੱਚ ਕੋਈ ਕੋਨਾ ਢੂੰਡਦੀ ਅਤੇ ਕਿਸੇ ਸੋਫੇ ਵਿੱਚ ਜਾ ਤੱਸਦੀ, ਅਖਬਾਰ ਪੜ੍ਹਦੀ ਰਹਿੰਦੀ ਜਾਂ ਕੋਈ ਕਿਤਾਬ ਪੜ੍ਹਦੀ ਰਹਿੰਦੀ। ਬਾਕੀ ਸਾਰੀਆਂ ਲੈਕਚਰਾਰਸ ਨੇ ਵੀ ਉਹਦੇ ਖਿਲਾਫ਼ ਇੱਕ ਕੋਮਨ ਫਰੰਟ ਬਣਾ ਲਿਆ। ਉਹ ਆਉਂਦੀ ਤਾਂ ਗੱਲਾਂ ਹੁੰਦੀਆਂ ਹੁੰਦੀਆਂ ਰੁਕ ਜਾਂਦੀਆਂ, ਹਾਸੇ ਖਿਲਰਦੇ ਖਿਲਰਦੇ ਸਿਮਟ ਜਾਂਦੇ, ਗੱਲਾਂ ਦੀ ਵੋਲੀਅਮ ਬਿਲਕੁਲ ਮੱਧਮ ਹੋ ਜਾਂਦੀ। ਮਰਦ ਲੈਕਚਰਾਰਸ ਨੇ ਵੀ ਮਿਸਿਸ ਚੌਧਰੀ ਨਾਲ ਮਾਸੂਮ ਜਿਹੀਆਂ ਖੁੱਲ੍ਹਾਂ ਲੈਣ ਦੀ ਕੋਸ਼ਿਸ਼ ਕੀਤੀ। ਬਿਲਕੁਲ ਅਬਜ਼ੋਰਬਡ ਹੋ ਤੁਸੀਂ ਤਾਂ ਪੜ੍ਹਨ ਵਿੱਚ ਮਿਸਿਸ ਚੌਧਰੀ, ਕੀ ਪੜ੍ਹ ਰਹੇ ਹੋ? ਪ੍ਰੋਫੈਸਰ ਧਰਮਵੀਰ ਪੁੱਛਦੇ। ਇੱਕ ਕੱਪ ਕੌਫੀ ਦਾ ਮਿਸਿਸ ਚੌਧਰੀ, ਪ੍ਰੋਫੈਸਰ ਸਿੰਘ ਮੁਸਕਰਾ ਕੇ ਨਿਉਤਾ ਦਿੰਦੇ। ਮਿਸਿਸ ਚੌਧਰੀ ਆਪਣੀ ਸਲੋਨੀ ਗੰਭੀਰ ਮੁਸਕਰਾਹਟ ਨਾਲ ਜਦੋਂ ਨੋ ਥੈਂਕ ਯੂ ਕਹਿੰਦੀ ਤਾਂ ਪ੍ਰੋਫੈਸਰ ਸਿੰਘ ਨੂੰ ਲੱਗਦਾ ਜਿਵੇਂ ਗਰਮ ਕੌਫੀ ਉਹਨਾਂ ਦੇ ਪਿੰਡੇ 'ਤੇ ਛਲਕ ਗਈ ਹੋਵੇ। ਅਤੇ ਇੰਝ ਕੁਝ ਦਿਨਾਂ ਵਿੱਚ ਹੀ ਮਰਦ ਲੈਕਚਰਾਰਸ ਨੇ ਉਹਦੇ ਖਿਲਾਫ਼ ਇੱਕ ਜੁਆਇੰਟ ਡਿਫੈਂਸ ਬਣਾ ਲਿਆ। ਮਿਸਿਸ ਚੌਧਰੀ ਅੱਗੇ ਵਾਂਗੂ ਹੀ ਬੇਨਿਆਜ ਸੀ, ਚੁੱਪ ਚੁੱਪ, ਸਿਆਣੀ ਸਿਆਣੀ, ਗੰਭੀਰ ਗੰਭੀਰ, ਭੋਲੀ ਭੋਲੀ ਉਹ ਇੱਕ ਪਾਸੇ ਬੈਠੀ ਰਹਿੰਦੀ, ਪੜ੍ਹਦੀ ਰਹਿੰਦੀ। ਪਰ ਸਟੂਡੈਂਟਸ ਦੀ ਉਹ ਮਹਿਬੂਬਾ ਸੀ। ਪਹਿਲੋਂ ਪਹਿਲੋਂ ਪਿਛਲੇ ਬੈਂਚਾਂ 'ਤੇ ਦੋ ਤਿੰਨ ਮੁੰਡਿਆਂ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਬਿਲਕੁਲ ਸਾਵੀ ਆਵਾਜ਼ ਵਿੱਚ ਮਿਸਿਸ ਚੌਧਰੀ ਨੇ ਉਹਨਾਂ ਨੂੰ ਕਿਹਾ ਕਿ ਕੰਮ ਦੇ ਵੇਲੇ ਉਹ ਬਿਲਕੁਲ ਕੰਮ ਕਰਦੀ ਏ ਅਤੇ ਕੰਮ ਲੈਂਦੀ ਏ, ਜੇ ਕਿਸੇ ਨੇ ਉਹਦੇ ਨਾਲ ਹੱਸਣਾ ਖੇਡਣਾ ਹੋਵੇ ਤਾਂ ਪੀਰੀਅਡ ਤੋਂ ਬਾਅਦ ਉਹਨੂੰ ਕਲਾਸਰੂਮ ਤੋਂ ਬਾਹਰ ਮਿਲ ਲਵੇ ਤਾਂ ਸਭ ਚੁੱਪ ਹੋ ਗਏ। ਫਿਰ ਮਿਸਿਸ ਚੌਧਰੀ ਦੀ ਸਿਆਣਪ ਵਿੱਚ ਕੋਈ ਅਜਿਹਾ ਜਾਦੂ ਸੀ, ਉਹਦੀ ਸੂਝ ਭਰੀ ਜਾਣਕਾਰੀ ਵਿੱਚ ਕੋਈ ਅਜਿਹਾ ਟੂਣਾ ਸੀ ਕਿ ਸਾਰੇ ਉਹਦੀ ਇੱਜ਼ਤ ਕਰਨ ਲੱਗ ਪਏ। ਇੰਨੀ ਇੱਜ਼ਤ ਜਿੰਨੀ ਉਹਨਾਂ ਅੱਜ ਤੱਕ ਕਿਸੇ ਦੀ ਨਹੀਂ ਸੀ ਕੀਤੀ। ਉਹਦੀ ਪਿੱਠ ਪਿੱਛੇ ਵੀ ਕੋਈ ਮਾੜਾ ਬੋਲ ਉਹਦੇ ਬਾਰੇ ਨਾ ਬੋਲਦਾ। ਹੁਣ ਫ੍ਰੀ ਪੀਰੀਅਡਸ ਵਿੱਚ ਵੀ ਮਿਸਿਸ ਚੌਧਰੀ ਕੋਲ ਸਟਾਫ ਰੂਮ ਵਿੱਚ ਬਹਿਣ ਲਈ ਘੱਟ ਹੀ ਵਕਤ ਮਿਲਦਾ। ਸਟੂਡੈਂਟਸ ਆਪਣੀ ਪੜ੍ਹਾਈ ਦੀਆਂ ਪ੍ਰੋਬਲਮਸ, ਆਪਣੀਆਂ ਨਿੱਜੀ ਸਮੱਸਿਆਵਾਂ ਲੈ ਕੇ ਉਹਦੇ ਕੋਲ ਆਏ ਰਹਿੰਦੇ। ਕੰਮ ਵਿੱਚ ਉਹਨੂੰ ਇੰਨਾ ਮਗਨ ਵੇਖ ਕੇ ਸਾਰੇ ਲੈਕਚਰਾਰਸ ਉਹਦੇ ਨਾਲ ਹੋਰ ਨਾਰਾਜ਼ ਸਨ। ਸਾਰਿਆਂ ਨੂੰ ਇੰਝ ਲੱਗਦਾ ਜਿਵੇਂ ਉਹ ਇੱਕ ਸੰਗ ਮਰਮਰ ਦਾ ਬੁੱਤ ਸੀ, ਉੱਤੋਂ ਚਿਕਨਾ ਦਿਸਣ ਵਾਲਾ ਸਖ਼ਤ ਪੱਥਰ, ਅਤੇ ਉਹ ਬੁੱਤ ਇੱਕ ਉੱਚੇ ਪੈਡੈਸਟਲ 'ਤੇ ਖੜ੍ਹਾ ਸੀ। ਉਹ ਸਾਰੇ ਉਹਦੇ ਥੱਲੇ ਖੜ੍ਹੇ ਸਨ ਅਤੇ ਉਸ ਬੁੱਤ 'ਤੇ ਚੁੰਝਲਾ ਰਹੇ ਸਨ ਕਿ ਉਹ ਇੰਨਾ ਉੱਚਾ ਕਿਉਂ ਸੀ। ਅਤੇ ਇੰਝ ਉੱਚਾ ਤੱਕਦਿਆਂ ਉਹਨਾਂ ਦੀਆਂ 'ਤੇ ਧੌਣਾਂ ਆਕੜ ਜਾਂਦੀਆਂ ਸਨ ਅਤੇ ਉਹਨਾਂ ਦੇ ਹੱਥ ਉਹਨੂੰ ਛੂਹ ਨਹੀਂ ਸਕਦੇ ਸਨ। ਉਸ ਬੁੱਤ ਨੂੰ ਦੋਹਾਂ ਹੱਥਾਂ ਨਾਲ ਫੜ ਕੇ ਥੱਲੇ ਡੇਗ ਲੈਣਾ ਚਾਹੁੰਦੇ ਸਨ, ਉਹਨੂੰ ਆਪਣੇ ਹੱਥਾਂ ਨਾਲ ਮਸਲ ਕੇ ਆਪਣੀਆਂ ਨੌਂਦਰਾਂ ਨਾਲ ਖਰੋਚ ਕੇ ਪੈਰਾਂ ਹੇਠ ਰੌਂਦ ਦੇਣਾ ਚਾਹੁੰਦੇ ਸਨ। ਪਰ ਉਹ ਬੇਬਸ ਸਨ ਅਤੇ ਇਹ ਬੇਬਸੀ ਮਿਸਿਸ ਚੌਧਰੀ ਦੇ ਖਿਲਾਫ਼ ਨਫ਼ਰਤ ਬਣ ਕੇ ਰਿੱਝ ਰਹੀ ਸੀ, ਦੀਵਾਰ ਬਣ ਕੇ ਉਸਰ ਰਹੀ ਸੀ। ਨਾਲੇ ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਇੰਝ ਦੂਜਿਆਂ ਨਾਲੋਂ ਉੱਚਾ ਉੱਠ ਜਾਵੇ ਤਾਂ ਕਿ ਬਾਕੀ ਸਾਰੇ ਲੋਕ ਉਹਦੇ ਕੋਲ ਖਲੋਣ ਅਤੇ ਬੌਨੇ ਨਜ਼ਰ ਆਉਣ, ਅਤੇ ਜੇ ਕੋਈ ਉੱਚਾ ਉੱਠ ਹੀ ਜਾਏ ਤਾਂ ਬੌਨਿਆਂ ਦਾ ਇਖਲਾਕਨ ਅਤੇ ਕਾਨੂੰਨ ਹੱਕ ਬਣਦਾ ਏ ਕਿ ਉਹ ਜਹਾਦ ਕਰ ਦੇਣ, ਅਤੇ ਬੌਨੇ ਜਹਾਦ ਕਰ ਰਹੇ ਸਨ। ਅਤੇ ਇੰਝ ਕੁਝ ਹਫ਼ਤੇ ਗੁਜ਼ਰ ਗਏ। ਪਰ ਅਚਾਨਕ ਅੱਜ ਸਾਰਿਆਂ ਦੇ ਮੂੰਹ ਚਮਕ ਉੱਠੇ ਸਨ, ਸਾਰਿਆਂ ਦੀਆਂ ਅੱਖਾਂ ਵਿੱਚ ਰੌਣਕ ਸੀ। ਮਿਸਿਸ ਪਟਨਾਗਰ ਪੱਕੀ ਖਬਰ ਲਿਆਈ ਸੀ ਕਿ ਮਿਸਿਸ ਚੌਧਰੀ ਨੂੰ ਉਹਦੇ ਖਾਵੰਦ ਨੇ ਛੱਡ ਦਿੱਤਾ ਹੋਇਆ ਸੀ, ਅਤੇ ਮਿਸਿਸ ਚੌਧਰੀ ਦਾ ਇੱਕ ਬੱਚਾ ਵੀ ਸੀ ਅਤੇ ਉਹ ਇਕੱਲੀ ਰਹਿੰਦੀ ਸੀ। ਉਹਦੇ ਖਾਵੰਦ ਨੇ ਸਭ ਨੂੰ ਇਹ ਕਹਿ ਰੱਖਿਆ ਸੀ ਕਿ ਉਹ ਇਸ ਕਰਕੇ ਆਪਣੇ ਕੋਲ ਉਹਨੂੰ ਨਹੀਂ ਰੱਖਦਾ ਕਿਉਂਕਿ ਉਹਦਾ ਚਾਲ ਚੱਲਣ ਠੀਕ ਨਹੀਂ। ਮਿਸਿਸ ਪਟਨਾਗਰ 'ਤੇ ਜਿਵੇਂ ਸੱਤ ਸਮੁੰਦਰ ਪਾਰ ਦੇ ਕਿਸੇ ਟਾਪੂ ਤੋਂ ਉਹ ਤੋਤਾ ਫੜ ਲਿਆਈ ਸੀ ਜਿਸ ਵਿੱਚ ਇਸ ਰਾਜਕੁਮਾਰ ਨੇ ਆਪਣੀ ਜਾਨ ਰੱਖੀ ਹੋਈ ਸੀ। ਉਹਨੇ ਆਪਣਾ ਰਾਜ ਦੱਸਣਾ ਕਿਸੇ ਨੂੰ ਨਾ ਕਹਿ ਕੇ ਹੌਲੀ ਹੌਲੀ ਚੌਂ ਪੰਜਾਂ ਨੂੰ ਦੱਸਿਆ, ਅਤੇ ਰਸੈਸ ਹੁੰਦਿਆਂ ਹੁੰਦਿਆਂ ਇਹ ਖਬਰ ਜੰਗਲ ਦੀ ਅੱਗ ਵਾਂਗੂ ਸਾਰੇ ਸਟਾਫ ਮੈਂਬਰਸ ਵਿੱਚ ਫੈਲ ਚੁੱਕੀ ਸੀ। ਮਿਸ ਦੂਬੇ ਨੇ ਇੱਕ ਵਾਰੀ ਦੱਬੀ ਆਵਾਜ਼ ਵਿੱਚ ਕਿਹਾ, ਕੀ ਪਤਾ ਇਹ ਗਲਤ ਹੀ ਹੋਵੇ। ਹਰ ਮਰਦ ਜਦੋਂ ਔਰਤ 'ਤੇ ਜ਼ੁਲਮ ਕਰਦਾ ਏ
ਤਾਂ ਉਹਨੂੰ ਕੋਸਣ ਲਈ ਇਹੋ ਗੱਲ ਆਖਦਾ ਹੈ ਕਿ ਉਸ ਤੀਵੀਂ ਦਾ ਚਾਲ ਚੱਲਣ ਠੀਕ ਨਹੀਂ। ਪਰ ਮਿਸਿਸ ਭਟਨਾਗਰ ਇੰਜ ਆਪਣੇ ਸੱਤ ਸਮੁੰਦਰ ਪਾਰ ਦੇ ਅਜੂਬੇ ਨੂੰ ਬੇਇੱਜ਼ਤ ਹੋਣ ਦੇਣਾ ਮਨਜ਼ੂਰ ਨਹੀਂ ਸੀ ਕਰ ਸਕਦੀ। ਨਹੀਂ ਜੀ, ਸਾਰੇ ਇਹ ਕਹਿੰਦੇ ਪਏ ਨੇ ਅਤੇ ਖਲਕਤ ਦੀ ਜ਼ੁਬਾਨ ਅਤੇ ਖੁਦਾ ਦਾ ਨਕਾਰਾ ਹੁੰਦੀ ਹੈ। ਆਹੋ ਜੀ, ਮਿਸਿਸ ਪਾਂਡੇ ਨੇ ਇਸ ਸਵਾਦਲੀ ਗੱਲ ਦੇ ਜਾਦੂ ਨੂੰ ਕਾਇਮ ਰੱਖਣ ਵਿੱਚ ਆਪਣਾ ਇਮਾਨਦਾਰਾਨਾ ਸਹਿਯੋਗ ਦਿੱਤਾ। ਮਿਸਿਸ ਚੌਧਰੀ ਸਟਾਫ ਰੂਮ ਵਿੱਚ ਆਈ ਤਾਂ ਅੱਗੇ ਵਾਂਗੂ ਗੱਲਾਂ ਦੀ ਮਹਿਫਲ ਬਰਖਾਸਤ ਨਹੀਂ ਹੋਈ, ਸਗੋਂ ਇੱਕ ਜ਼ੋਰ ਦਾ ਠਹਾਕਾ ਗੂੰਜਿਆ, ਜਿਵੇਂ ਸਾਰੇ ਦਿਨਾਂ ਦੀ ਕਸਰ ਕੱਢ ਕੇ ਉਹਨਾਂ ਇੱਕ ਤਮਾਚਾ ਮਿਸਿਸ ਚੌਧਰੀ ਦੀ ਗੱਲ 'ਤੇ ਮਾਰਿਆ ਹੋਵੇ। ਸਾਰੀਆਂ ਨਜ਼ਰਾਂ ਮਿਸਿਸ ਚੌਧਰੀ ਵੱਲ ਘੁੰਮੀਆਂ। ਅੱਜ ਕਿਸੇ ਨੇ ਅੱਖਾਂ ਨਹੀਂ ਚੁਰਾਈਆਂ। ਸਾਰੀਆਂ ਅੱਖਾਂ ਵਿੱਚ ਇੱਕ ਬੇਨਕਾਬ ਕਰਨ ਵਾਲੀ ਵੰਗਾਰ ਸੀ। ਕਿਉਂ ਮਹਾਰਾਣੀ ਜੀ, ਕਾਹਦੀ ਐਂਠ ਹੈ, ਮਿਜ਼ਾਜ ਦਰੁਸਤ ਨੇ ਨਾ? ਮਰਦ ਲੈਕਚਰਾਰ ਨੇ ਬੇਵਾਕ ਨਜ਼ਰਾਂ ਨਾਲ ਮਿਸਿਸ ਚੌਧਰੀ ਵੱਲ ਤੱਕਿਆ। ਹਾਂ, ਅਤੇ ਪਾਕੀਜ਼ਾ ਫਾਕਤਾ, ਇਹ ਨਕਾਬ ਇਸ ਲਈ ਸੀ ਕਿਉਂਕਿ ਤੁਹਾਡਾ ਖਾਬੰਦ ਕਹਿੰਦਾ ਹੈ ਕਿ ਤੁਸੀਂ ਅੱਖਾਂ ਦੇ ਕਈ ਜੋੜਿਆਂ ਵਿੱਚ ਮਜ਼ਾਕ ਸੀ, ਤੰਜ ਸੀ, ਖਿੱਲੀ ਅਡਾਉਣ ਵਾਲੀ ਚਮਕ ਸੀ। ਪ੍ਰੋਫੈਸਰ ਪਾਲ ਨੇ ਅੱਜ ਬਿਨਾਂ ਕਿਸੇ ਤਕੱਲਫ ਤੋਂ ਮਿਸਿਸ ਚੌਧਰੀ ਨੂੰ ਕਿਹਾ, ਮਿਸਿਸ ਚੌਧਰੀ, ਅੱਜ ਕੱਲ੍ਹ ਇੱਕ ਫਿਲਮ ਬੜੀ ਸੋਹਣੀ ਚੱਲ ਰਹੀ ਹੈ, ਐਨ ਅਫੇਅਰ ਟੂ ਰਿਮੈਂਬਰ। ਜੇ ਸ਼ਾਮ ਦਾ ਤੁਹਾਡਾ ਕੋਈ ਖਾਸ ਪ੍ਰੋਗਰਾਮ ਨਾ ਹੋਵੇ ਤਾਂ ਚੱਲੋ। ਮਿਸਿਸ ਚੌਧਰੀ ਨੇ ਪ੍ਰੋਫੈਸਰ ਪਾਲ ਵੱਲ ਕਹਿਰੀ ਘੂਰੀ ਨਾਲ ਤੱਕਿਆ। ਪ੍ਰੋਫੈਸਰ ਪਾਲ ਨੇ ਉਹਦੀ ਘੂਰੀ ਦੀ ਕੋਈ ਪਰਵਾਹ ਨਾ ਕਰਦਿਆਂ ਖੱਬੀ ਅੱਖ ਥੋੜ੍ਹੀ ਜਿਹੀ ਦੱਬ ਕੇ ਕਿਹਾ, ਬਾਦਸ਼ਾਹ ਓ, ਅਸੀਂ ਤੁਹਾਡੇ ਕਿਹੜੇ ਮਾਂ ਪੁੱਟੇ ਨੇ, ਸਾਡੇ ਨਾਲ ਵੀ ਕਦੇ ਚੱਲ ਪਵੋ। ਸਾਰੇ ਜਿਵੇਂ ਇਹ ਸੋਚ ਰਹੇ ਸਨ ਕਿ ਮਿਸਿਸ ਚੌਧਰੀ ਇੱਕ ਔਰਤ ਨਹੀਂ ਸੀ ਜਿਸ ਦੇ ਸਾਥ ਨੂੰ, ਜਿਸ ਦੀ ਮੁਹੱਬਤ ਨੂੰ ਜਿੱਤਣ ਦੀ ਲੋੜ ਹੁੰਦੀ ਹੈ, ਸਗੋਂ ਉਹ ਇੱਕ ਡਿਸ਼ ਸੀ ਜਿਹੜੀ ਉਹਨਾਂ ਦੇ ਅੱਗੇ ਮੇਜ਼ 'ਤੇ ਰੱਖ ਦਿੱਤੀ ਗਈ ਸੀ। ਮਿਸਿਸ ਚੌਧਰੀ ਸਮਝ ਰਹੀ ਹੈ ਅਤੇ ਉਹਨੂੰ ਪਤਾ ਹੈ ਕਿ ਇਹਨਾਂ ਵੰਗਾਰ ਦੀਆਂ ਹੱਸਦੀਆਂ ਅੱਖਾਂ ਦੇ ਪਿੱਛੇ ਕੀ ਹੈ, ਪਰ ਉਹ ਖਾਮੋਸ਼ ਹੈ। ਉਹਦੇ ਢਿੱਡ ਵਿੱਚ ਜਿਵੇਂ ਕੋਈ ਮਧਾਣੀ ਨਾਲ ਕੁਝ ਰਿੜਕ ਰਿਹਾ ਹੈ ਅਤੇ ਉਹਦੇ ਪਿੰਡੇ ਦੇ ਸਾਰੇ ਲੂੰ ਜਿਵੇਂ ਸੁਲਗ ਦੀਆਂ ਚਿਣਗਾਂ ਬਣ ਗਏ। ਸਾਰੇ ਖੁਸ਼ ਨੇ ਕਿਉਂਕਿ ਉਹਨਾਂ ਨੇ ਉਸ ਬੁੱਤ ਨੂੰ ਘਸੀਟ ਕੇ ਪੈਡਸਟਲ ਤੋਂ ਥੱਲੇ ਡੇਗ ਲਿਆ ਹੈ ਅਤੇ ਹੁਣ ਉਹਨੂੰ ਉਹ ਹੱਥ ਲਾ ਸਕਦੇ ਨੇ, ਵਲੂੰਦਰ ਸਕਦੇ ਨੇ, ਤੋੜ ਸਕਦੇ ਨੇ ਅਤੇ ਉਹਦੇ ਠੀਕਰਿਆਂ ਨੂੰ ਪੈਰਾਂ ਹੇਠ ਰੌਂਦ ਸਕਦੇ ਨੇ।